और जिस तरह मैं अनाउंस किया सी नीना तांगड़ी होर नाल तुहाडी गलबात करवावांगे एसोसिएट मिनिस्टर ने जी स्मॉल बिजनेसिस दे ते रेड टेप रिडक्शन दे। तो इस जिहड़ा इस वेले दौर चल रहा है कोविड दा, इहदे विच शुरू तो असीं देखिया कि सब तो हार्ड हिट समॉल बिजनेसिस ने जिहड़े डे टू डे सरवाइव करते हैं, मसा मसा अपना रेंट पे कर पाते हैं, यूटिलिटीज़ के बिल पे कर पाते हैं, उत्तों बार बार रिस्ट्रिक्शन जिहड़ियां लग रही उन्होंने सब तो ज़्यादा जे किसी का नुकसान हो रहा है तो वह समॉल स्केल बिजनेसिस ने। कई तो बंद ही हो गए, कई बंद होने की कगार ते ने। तो साड़ी प्रोविंशियल सरकार वालों पिछले हफ्ते उन्होंने एक बड़ा वड्डा राहत का पैकेज अनाउंस किया गया। हालांकि असी देखिया बहुते जिहड़े बेनीफिट्स ने वो फैडरल सरकार वालों ही आए हैं, चाहे वह सेवा होवे, चाहे वह वेज सबसिडी होवे, ईवन रेंट सबसिडी के भी कुछ पार्ट नो डाउट प्रोविंशियल सरकार का होंदा है, पर यह अपने पद्धर के उत्ते प्रोविंशियल सरकार ने $10,000 की वन टाइम ग्रांट जी बिजनेसिस दिती है। तो कुछ थोड़े जोड़े यूटिलिटी बिल्स ने जो तुम समॉल स्केल बिजनेस रन करते हो वह भी तुम्हें हूँ अपनी रेंट सबसिडी के नाल ऐड कर सकते हो। तो कल इन्होंने दसिया सानू कि कोई एथनिक मीडिया नाल भी राउंड टेबल कॉन्फ्रेंस हैगी है, उत्थे गल डिटेल बाद कर लवेंगे। अज मोटी मोटी जानकारी देने लिए नीना तांगड़ी होरी मेरे इस वे लाइन ते ने, मिस सागा सीट्स विल तो MPP भी ने। नीना जी स्वागत करते हैं तुहाडा। गिनना भी मुश्किल हो गया कि किन्नी वेव है, जद असीं देख रहे हैं हटदी नहीं, वेव मुड़ मुड़ आ रही है। तो इस करंट वेव के दौरान भी बहुत रिस्ट्रिक्शन लग चुकी है, दिओ थोड़ी जानकारी। हाँ जी, जिहड़ी हुण असीं COVID-19 स्मॉल बिजनेस रिलीफ ग्रांट है ਉਹ ਹੈਗੀ ਹੈ $10,000 ਹੈ ਟੂ ਐਲੀਜੀਬਲ ਸਮਾਲ ਬਿਜ਼ਨੈਸਿਸ ਜਿਹੜੀ ਇੰਪੈਕਟ ਹੋਈ ਹੈ ਮੋਡੀਫਾਈਡ ਸਟੈਪ 2 ਵਾਪਸ ਜਾਣ ਲਈ। ਸੋ ਦੋਜ਼ ਆਰ ਦੋਜ਼ ਬਿਜ਼ਨੈਸਿਸ ਜੋ ਬਿਲਕੁਲ 100% ਲੌਕਡਾਊਨ ਤੋਂ ਹੋ ਗਏ, ਜਿਸ ਤਰ੍ਹਾਂ ਹੈਗੇ ਰੈਸਟੋਰੈਂਟਸ, ਬੈਂਕਵਟ ਹਾਲਸ, ਜਿਹੜੀ ਇਨਡੋਰ ਸਪੋਰਟਸ ਰੈਕਰੀਏਸ਼ਨਲ ਫੈਸਿਲਿਟੀਜ਼, ਜਿਮਸ, ਮੀਟਿੰਗ ਇਵੈਂਟ ਸਪੇਸਿਸ, ਪਰਫੋਰਮਿੰਗ ਆਰਟਸ, ਜਿਹੜੀ ਮਿਊਜ਼ੀਅਮਸ ਵਗੈਰਾ, ਉਹ ਫਿਰ ਬੜੀ ਮੁਸ਼ਕਲ ਹੈ। ਈਵਨ ਡਰਾਈਵਿੰਗ ਇੰਸਟਰਕਸ਼ਨ ਜਿਹੜੀ ਉਹ ਡਰਾਈਵਿੰਗ ਇੰਸਟਰਕਟਰ ਹੈਗੀ ਉਹ ਇੰਡੀਵਿਜੁਅਲ ਵਾਸਤੇ, ਤੇ ਕਿਉਂਕਿ ਅਸੀਂ ਉਹਨਾਂ ਨੂੰ ਬੰਦ ਕਰ ਦਿੱਤਾ ਕਿਉਂਕਿ ਵੀ ਟ੍ਰਾਈਂਗ ਟੂ ਸਟਾਪ ਦ ਸਪਰੈਡ ਆਫ COVID-19 ਜਿਹੜੀ ਓਮਿਕਰੋਨ ਵੇਰੀਐਂਟ ਉਹ ਕਾਫੀ ਫੈਲ ਰਹੀ ਹੈ। ਸਾਨੂੰ ਪਤਾ ਹੈ ਜਿਹੜੀ ਆਪ ਹਸਪਿਟਲਾਈਜੇਸ਼ਨ ਜਿਹੜੀ ICU ਕਪੈਸਿਟੀ ਬਹੁਤ ਵੱਧ ਰਹੀ ਹੈ ਐਂਡ ਵੀ ਆਰ ਰਨਿੰਗ ਆਊਟ ਆਫ ਦੈਟ ਕਪੈਸਿਟੀ। ਸੋ ਵੀ ਟ੍ਰਾਈਂਗ ਟੂ ਫਾਈਂਡ ਵੇਜ਼ ਐਸ ਮਚ ਐਸ ਪੋਸੀਬਲ ਜੋ ਅਸੀਂ ਸਪਰੈਡ ਘਟਾ ਸਕਦੇ जी। और ये कोई एक नो डाउट अच्छी गल है, जो बिजनेस हार्ड हिट हुए हैं उन्होंने बेनीफिट है, पर बहुत सारे बिजनेस ऐसे भी होंगे जिन्होंने अजे राहत नहीं मिली, जिन्होंने इनकलूड नहीं किया गया, वो की किया जाए, तो दसया जाए, गवर्नमेंट को दसया जाए कि उन्होंने बिजनेस भी कंसिडर करो। हाँ जी, सब तो पहले जी दो स्ट्रीम जी अपलाई कर सकते, जी पिछले सैकंड राउंड मिलके सी ग्रांट से ਉਹ ਅਸੀਂ ਸਿੱਧੀ ਡਾਇਰੈਕਟ ਅਸੀਂ ਮਤਲਬ ਈਮੇਲ ਕਰ ਲਾਂਗੇ ਐਂਡ ਦੇ ਵਿਲ ਬੀ ਏਬਲ ਟੂ ਜਸਟ ਆਸਕ ਟੂ ਸਿੰਪਲ ਕੁਐਸਚਨਸ। ਇੱਕ ਤੇ ਉਹਨਾਂ ਦੀ 100 ਤੋਂ ਘੱਟ ਇੰਪਲੋਈਜ਼ ਆ, ਦੇ ਸਟਿਲ ਆਪਰੇਸ਼ਨ ਆਫ ਕੋਰਸ ਐਸ ਆਫ ਜਨਵਰੀ 14, ਤੇ 5 ਜਨਵਰੀ ਤੋਂ ਬੰਦ ਅਸੀਂ ਕਰ ਦਿੱਤਾ ਜਿਹੜੀ ਮੈਂ ਨੇਮ ਕੀਤਾ ਸੀ ਉਹ ਬਿਜ਼ਨਸਿਸ। ਜਿਹੜੀ ਦੂਸਰੀ ਸਟ੍ਰੀਮ, ਕਈ ਬਿਜ਼ਨਸਿਸ ਨਵੇਂ ਨਵੇਂ ਸ਼ੁਰੂ ਕੀਤੇ ਹੋਏ ਪੈਂਡੈਮਿਕ ਦੇ ਵਿੱਚ, ਉਹ ਪਿਛਲੇ ਗ੍ਰਾਂਟ ਦੀ ਅਪਲਾਈ ਨਹੀਂ ਸੀ ਕਰ ਸਕੇ, ਸੋ ਉਹ ਵੀ ਅਸੀਂ ਮਤਲਬ ਇੰਕਲੂਡ ਕਰ ਰਹੇ ਹਾਂ ਇਸ ਵੇਲੇ। ਸੋ ਉਹਦੇ ਲਈ ਸਾਨੂੰ ਇੱਕ ਮਾਸਟਰ ਬਿਜ਼ਨਸ ਲਾਇਸੈਂਸ ਹੈ, ਉਹਨਾਂ ਦੀ ਬੈਂਕਿੰਗ ਵਗੈਰਾ ਇਨਫੋਰਮੇਸ਼ਨ, ਇੰਪਲੋਈਜ਼ ਕਿੰਨੇ ਹੈ, ਤੇ ਦੇ ਹੈਵ ਟੂ ਸ਼ੋਅ ਡਿਸੰਬਰ ਤੋਂ ਲੈ ਕੇ ਜਨਵਰੀ ਤੱਕ, ਤੇ ਉਹਦਾ 20% ਤੋਂ ਜ਼ਿਆਦਾ ਉਹਦਾ ਰੈਵਨਿਊ ਜਿਹੜੀ ਡਿਕਲਾਈਨ ਹੋਈ ਹੈ। ਸੋ ਇਟਸ ਨਾਟ ਟੌਪ ਅਪਲਾਈ ਫੋਰ ਇਫ ਯੂ ਵਨ ਆਫ ਦੀ ਇਲੈਕਟ੍ਰੀਕਲ ਬਿਜ਼ਨਸਿਸ। ਜੀ, ਉਹਦਾ ਇਹਨਾਂ ਦੀ ਕੋਈ ਵੈਬਸਾਈਟ ਹੈ ਕਿੱਥੇ ਲੋਕ ਜਾਣ, ਕਿਵੇਂ ਉਹਨਾਂ ਨੂੰ ਲਿੰਕ ਮਿਲੇ ਤਾਂ ਕਿ ਉਹ ਅਪਲਾਈ ਕਰ ਸਕਣ ਜਾਂ ਜਿਹੜੀਆਂ ਕੰਡੀਸ਼ਨਸ ਉਹਨਾਂ ਨੂੰ ਪੜ੍ਹ ਸਕਣ? ਹਾਂਜੀ, ਜਿਹੜੀ ਆਪਣੇ ਇੱਕ ਹੋਰ ਪ੍ਰੋਗਰਾਮ ਹੈਗੇ ਹੈ ਜਿਹੜੀ energy costs and property tax rebate, oh that is available to anyone jodi 50% to upar band kiti hui hai, so that will open up on January 18th, fair apply kar sakde as well as the online information at ontario.ca/covid supports, they also website the jaake and then soon we'll be sending the email out to everybody jodi apply kar sakde matlab jodi qualify karti hai. ओके, ठीक है। और इहदे नाल नाल सानूं थोड़ी जी जानकारी ये भी दे दो कि जिहड़े यूटिलिटीज बिल्स वगैरह ने उहदे थोड़ा कन्फ्यूजन है हजे
ਕਿ ਕਿਹੜੇ ਕਿਹੜੇ ਉਹ ਖਰਚੇ ਆ ਜਿਹੜੇ ਇਨਕਲੂਡ ਕੀਤੇ ਜਾ ਸਕਦੇ, ਉਹ 'ਚ ਕਿਹਾ ਜਾ ਰਿਹਾ ਕਿ ਹਾਈਡਰੋ ਦਾ ਬਿੱਲ ਹੈ, ਗੈਸ ਦਾ ਹੈ, ਸ਼ਾਇਦ ਪ੍ਰੋਪਰਟੀ ਟੈਕਸ ਵਗੈਰਾ ਵੀ ਹੈ, ਸੋ ਕੁਛ ਕਲੀਅਰ ਕਰ ਸਕੋਗੇ? ਹਾਂ ਜੀ, ਤੇ ਦੋ ਤਰ੍ਹਾਂ ਦੀ ਹੈ। ਇੱਕ ਤੇ ਹੈ ਕਿ ਜਿਹੜੀ ਬਿਜ਼ਨਸ ਸਮਾਲ ਬਿਜ਼ਨਸਸ ਆਲ ਬਿਜ਼ਨਸਸ ਜਿਹੜੀ 50% ਤੋਂ ਉੱਪਰ, ਜੇ ਤੁਹਾਡੀ 50% ਤੁਸੀਂ ਅਸੀਂ ਬੰਦ ਕੀਤੀ ਹੋਈ, ਤੁਹਾਡੀ 50% ਰੀਬੇਟ ਵੀ ਮਿਲ ਸਕਦੇ ਔਨ ਯੋਰ ਪ੍ਰੋਪਰਟੀ ਟੈਕਸ ਐਂਡ ਯੋਰ ਐਨਰਜੀ ਕਾਸਟ। ਜਿਹੜੀ ਦੂਸਰੇ ਹੈਗੀ ਹੈ ਉਹ ਹੈਗੀ 24/7 ਆਫ ਪੀਕ ਰੇਟ। ਇਸ ਵੇਲੇ ਦੋ ਤਰ੍ਹਾਂ ਦੀ ਰੇਟ ਹੈਗੀ ਹੈ, ਇੱਕ ਟਾਈਮ ਆਫ ਯੂਜ, ਇੱਕ ਟੀਅਰਡ ਰੇਟਸ ਹੈ। ਫਿਰ ਉਹਦੇ ਲਈ ਆਪਣੇ ਆਪ ਲੋਕ ਨੇ ਪਹਿਲੇ ਡਿਸਾਈਡ ਕੀਤੇ, ਪਰ ਹੁਣ ਅਸੀਂ ਸਾਰਿਆਂ ਵਾਸਤੇ ਰੈਜੀਡੈਂਸ਼ੀਅਲ ਬਿਜ਼ਨਸਿਸ ਵਾਸਤੇ ਮਤਲਬ ਆਫ ਪੀਕ ਰੇਟਸ ਕਰ ਦਿੱਤਾ। ਸੋ ਦੈਟ ਇਜ਼ 8.2 cents ਪਰ ਕਿਲੋਵਾਟ ਆਵਰ, ਲੈਸ ਦੈਨ ਹਾਫ ਆਫ ਦ ਪੀਕ ਰੇਟ। ਫਿਰ ਉਹਦੇ ਲਈ ਅਸੀਂ ਸਾਰੇ ਜਿੰਨੇ ਵੀ ਇੰਡੀਵਿਜੁਅਲ, ਕਿਉਂਕਿ ਲੋਕੀ ਘਰੋਂ ਕੰਮ ਕਰ ਰਹੀ ਹੈ, ਐਨਰਜੀ ਜ਼ਿਆਦਾ ਯੂਜ ਹੋ ਰਹੀ ਹੈ, ਸੋ ਵੀ ਵਾਂਟਡ ਟੂ ਮੇਕ ਸ਼ੋਰ ਵੀ ਕੁਡ ਸਪੋਰਟ ਐਵਰੀਬਾਡੀ। ਫਿਰ ਇਸ ਤਰ੍ਹਾਂ ਅਸੀਂ ਮਤਲਬ ਹਰ ਇੱਕ ਨੂੰ ਸਪੋਰਟ ਕਰ ਸਕਦੇ ਸੀ, ਬਿਜ਼ਨਸਿਸ ਐਂਡ ਇੰਡੀਵਿਜੁਅਲ ਫੈਮਿਲੀਜ਼। ਠੀਕ ਹੈ ਜੀ, ਮੈਂ ਇੱਕ ਵਾਰੀ ਫਿਰ ਕਲੀਅਰ ਕਰ ਦੇਵਾਂ ਕਿ ਜੇ ਤੁਹਾਡਾ ਹਾਈਡਰੋ ਦਾ ਬਿੱਲ ਜਿਹੜਾ ਉਹ ਹੁਣ ਆਫ ਪੀਕ ਰੇਟ ਦੇ ਉੱਤੇ ਆਏਗਾ, ਜੇ ਤੁਸੀਂ ਪੀਕ ਟਾਈਮ ਦੇ ਵੀ ਯੂਜ਼ ਕਰ ਰਹੇ ਹੋਵੋਗੇ ਬਿਜਲੀ, ਤਾਂ ਤੁਸੀਂ ਤੁਹਾਨੂੰ ਰੇਟ ਜਿਹੜਾ ਹੈ ਉਹ ਆਫ ਪੀਕ ਵਾਲਾ ਹੀ ਲੱਗੇਗਾ। ਔਰ ਦਿਨ ਦੇ ਵਿੱਚ ਬੜਾ ਟਾਈਮ ਐਸਾ ਹੁੰਦਾ ਜਿਹਨੂੰ ਪੀਕ ਆਵਰ ਮੰਨਿਆ ਜਾਂਦਾ, ਆਫ ਪੀਕ ਮੰਨਿਆ ਜਾਂਦਾ, ਪਰ ਵਟ ਐਵਰ ਇਜ਼ ਦੀ ਟਾਈਮ ਤੁਹਾਨੂੰ ਆਫ ਪੀਕ ਰੇਟ ਹੀ ਲੱਗਣਗੇ। ਉਹਦੇ ਨਾਲ ਜੋ ਵੀ ਹੈ ਇੱਕ ਥੋੜ੍ਹੀ ਸਹੀ, ਲੇਕਿਨ ਇੱਕ ਰਾਹਤ ਅਤੇ ਬਿਜਲੀ ਦੇ ਬਿੱਲਾਂ ਵਿੱਚ ਵੀ ਤੁਹਾਨੂੰ ਥੋੜ੍ਹੀ ਜਿਹੀ ਜ਼ਰੂਰ ਮਿਲੇਗੀ। ਥੈਂਕ ਯੂ ਨੀਨਾ ਜੀ, ਕੁਛ ਹੋਰ ਦੱਸਣਾ ਚਾਹੋ? ਕਿਉਂਕਿ ਇਹ ਜਿਹੜੇ ਹੁਣ ਤੱਕ ਰਿਸਟ੍ਰਿਕਸ਼ਨ ਲੱਗੀਆਂ ਬੱਚਿਆਂ ਵਾਸਤੇ, ਤਾਂ ਖੈਰ 17 ਤਾਰੀਖ ਤੱਕ ਹੈ, ਬਿਜ਼ਨਸਿਸ ਵਾਸਤੇ 26 ਤਾਰੀਖ ਤੱਕ ਹੈ। ਵੀ ਡੋਂਟ ਨੋ ਵੈਦਰ ਨੂੰ ਐਕਸਟੈਂਡ ਕੀਤਾ ਜਾਏਗਾ ਕਿ ਨਹੀਂ, ਔਰ ਇਸ ਬਾਰ 'ਤੇ ਵੀ ਕਨਫਿਊਜ਼ਨ ਚੱਲ ਰਿਹਾ ਹਜੇ ਬੱਚਿਆਂ ਦੀ ਸਕੂਲਿੰਗ ਨੂੰ ਲੈ ਕੇ। ਹਾਲਾਂਕਿ ਤੁਹਾਡਾ ਸਬਜੈਕਟ ਨਹੀਂ ਹੈ, ਆਈ ਨੋ ਕਿ ਇਹ ਮਿਨਿਸਟਰ ਆਫ ਐਜੂਕੇਸ਼ਨ ਦਾ ਸਬਜੈਕਟ ਹੈ, ਲੇਕਿਨ ਤੁਸੀਂ ਕੁਝ ਦੱਸਣਾ ਚਾਹੋ ਕਦੋਂ ਤੱਕ ਹੈ ਜਿਹੜੇ ਰਿਸਟ੍ਰਿਕਸ਼ਨ ਜਾਰੀ ਰਹਿਣਗੀਆਂ, ਕੀ ਲੱਗ ਰਿਹਾ? ਹਾਂਜੀ, ਅਸੀਂ ਅੱਜ ਅਸੀਂ ਸਵੇਰੇ ਅਸੀਂ ਇੰਟਰਨੈਸ਼ਨਲ ਸੈਂਟਰ ਗਏ ਸੀਗੇ ਮਿਨਿਸਟਰ ਆਫ ਐਜੂਕੇਸ਼ਨ ਦੇ ਨਾਲ, ਤੇ ਟੂਡੇ 4:30 ਤੋਂ ਲੈ ਕੇ 8 ਵਜੇ ਤੱਕ ਅਸੀਂ ਪ੍ਰਾਇਓਰਟਾਈਜ਼ ਕਰ ਰਹੇ ਹਾਂ ਆਪਣੀ ਐਜੂਕੇਸ਼ਨ ਵਰਕਰਸ, ਸੋ ਚਾਈਲਡ ਕੇਅਰ ਵਰਕਰਸ, ਐਜੂਕੇਸ਼ਨ ਵਰਕਰਸ, ਜਿਹੜੀ ਵੀ ਸਕੂਲ ਕਸਟੋਡੀਅਨ, ਐਨੀਵਨ ਦੈਟ ਵਰਕਸ ਇਨ ਦ ਸਕੂਲ ਸੈਟਿੰਗ, ਉਹਨਾਂ ਨੂੰ ਅਸੀਂ ਬੂਸਟਰ ਡੋਸਿਸ ਦਵਾ ਰਹੇ ਹਾਂ। ਇੰਟਰਨੈਸ਼ਨਲ ਸੈਂਟਰ ਜਦੋਂ ਅਸੀਂ ਉੱਥੇ ਸੀਗੇ, ਇਟ ਵਾਜ਼ਨਟ ਵੈਰੀ ਬਿਜ਼ੀ, so anybody can go, they have appointments online bhi hai, but you can walk in bhi kar sakte. So we're encouraging all teachers, all students, everybody in the education setting to please go get your booster shot, taki assi safely schools khol sakte next week. Assi HEPA filters bhi pa dete, assi mask bhi bhej deta, everything is ready for the schools to be open. Fikr hai ki of course the cases are still going up, so hopefully as we come over that hump we can try and get our kids back to school safely, and to the teachers and everyone to make sure that our kids can have that education they deserve. ਠੀਕ ਹੈ ਜੀ, ਥੈਂਕ ਯੂ ਰੀਨਾ ਜੀ। ਅਸੀਂ ਡਾਕਟਰ ਨਵੀਦ ਮੁਹੰਮਦ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਔਰ ਥੋੜ੍ਹੀ ਦੇਰ ਪਹਿਲਾਂ ਮੇਰੀ ਡਾਕਟਰ ਗੁਰਜੀਤ ਬਾਜਵਾ ਔਰ ਨਾਲ ਵੀ ਗੱਲਬਾਤ ਹੋਈ ਏਟਵਿਕੋ ਹਸਪੀਟਲ ਤੋਂ। ਕੱਲ੍ਹ ਨੂੰ ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕਾਫੀ ਪ੍ਰੈਸ਼ਰ ਹੈ ਹਸਪਤਾਲਾਂ ਦੇ ਉੱਤੇ ਇਸ ਵੇਲੇ ਮਰੀਜ਼ਾਂ ਦਾ, ਤਾਂ ਇੱਕ ਨਵਾਂ ਚੈਲੇਂਜ ਇਹ ਵੀ ਆ ਰਿਹਾ ਕਿ ਬਹੁਤ ਸਾਰੇ ਲੋਕਾਂ ਨੂੰ ਐਂਬੂਲੈਂਸ ਸਰਵਿਸ ਵੀ ਨਹੀਂ ਮਿਲ ਰਹੀ, ਸੋ ਮੈਨੀ ਮੈਨੀ ਚੈਲੇਂਜਸ ਵੀ ਆਰ ਫੇਸਿੰਗ ਐਟ ਦਿਸ ਮੂਮੈਂਟ। ਹਾਂਜੀ, ਬਹੁਤ ਜ਼ਿਆਦਾ, ਕਿਉਂਕਿ ਸਟਾਫਿੰਗ ਸ਼ੋਰਟੇਜਸ ਹਰ ਏਰੀਏ 'ਚ ਹੈਗੇ, ਆਪਣੇ ਹੈਲਥ ਕੇਅਰ ਸਿਸਟਮ 'ਚ ਵੀ, ਇਨ ਆਰ ਸਪਲਾਈ ਸਿਸਟਮ, ਗਰੋਸਰੀ ਸਟੋਰ, ਸੋ ਕਿਉਂਕਿ ਦਿਸ ਇਹ ਜਿਹੜੀ ਬਿਮਾਰੀ ਹੈ ਓਮਿਕਰੋਨ, ਇਟਸ ਫੈਲ ਬਹੁਤ ਛੇਤੀ ਹੈ, ਬਟ ਵਟ ਵੀ ਸੇਇੰਗ ਇਜ਼ ਪੀਪਲ ਆਰ ਨਾਟ ਗੈਟਿੰਗ ਐਜ਼ ਸਿਕ। ਹੈਵਿੰਗ ਸੈਡ ਦੈਟ, ਕਿਉਂਕਿ ਹਸਪੀਟਲ 'ਤੇ ਵੈਸੇ ਓਵਰ ਕਪੈਸਿਟੀ ਹੈਗੇ, ਵੀ ਆਰ ਬਿਲਡਿੰਗ ਮੋਰ ਕਪੈਸਿਟੀ ਐਜ਼ ਵੀ ਸਪੀਕ, ਅਸੀਂ ਕਾਫੀ ਬੈਡ ਖੋਲ ਦਿੱਤੇ ਹੈ, ਬਟ ਵੀ ਆਰ ਆਸਕਿੰਗ ਐਵਰੀਬਡੀ ਆਪਣੇ ਪਾਰਟ ਪਲੀਜ਼ ਕਰੋ, ਗੈਟ ਬੂਸਟਡ, ਗੈਟ ਯੋਰ ਸ਼ਾਟ, ਵੇਅਰ ਯੋਰ ਮਾਸਕ, ਬਾਹਰ ਨਾ ਜਾਈਓ, ਇਸ ਤੇ ਬਹੁਤ ਜ਼ਰੂਰੀ ਨਹੀਂ ਹੈਗੀ ਹੈ, ਇਫ ਯੂ ਕੈਨ ਵਰਕ ਫਰੋਮ ਹੋਮ ਪਲੀਜ਼ ਵਰਕ ਫਰੋਮ ਹੋਮ, ਇਹੀ ਬੇਨਤੀ ਹੈ ਤੁਹਾਡੇ, ਸੋ ਵੀ ਕੈਨ ਟ੍ਰਾਈ ਐਂਡ ਓਵਰਕਮ ਦਿਸ ਵੇਰੀਐਂਟ ਐਸ ਵੈਲ। ਥੈਂਕ ਯੂ ਰੀਨਾ ਜੀ, ਇੱਕ ਤੁਹਾਨੂੰ ਫਿਰ ਮੇਰੇ ਵੱਲੋਂ ਵੀ ਇੱਕ ਅਪੀਲ ਹੈ ਕਿ ਉਹ ਸਾਰੇ ਛੋਟੇ ਬਿਜ਼ਨਸਿਸ ਜਿਹੜੇ ਬਾਕੀ ਵੀ ਸਟਰਗਲ ਕਰ ਰਹੇ ਆ, ਨੋ ਡਾਊਟ ਤੁਸੀਂ ਲਿਸਟ ਭੇਜੀ ਹੈ ਉਹਨਾਂ ਬਿਜ਼ਨਸਿਸ ਦੀ ਜਿਹੜੇ ਹਾਰਡ ਹਿੱਟ ਨੇ, ਪਰ ਮੈਂ ਦੇਖ ਰਿਹਾ ਉਹਦੇ ਵਿੱਚ ਕਾਫੀ ਹੋਰ ਬਿਜ਼ਨਸਿਸ ਨੇ ਜਿਹਨਾਂ ਦੇ ਸਟਾਫ ਨੂੰ 50% ਰਿਡਿਊਸ ਕਰਨ ਨੂੰ ਕਿਹਾ ਗਿਆ, ਉਹਨਾਂ ਦੀ ਕਪੈਸਿਟੀ 50% ਰਿਡਿਊਸ ਕਰ ਦਿੱਤੀ ਗਈ ਹੈ, ਉਹਨਾਂ ਨੂੰ ਵੀ ਜ਼ਰੂਰ ਕੰਸਿਡਰ ਕਰੋ ਇਨਕਲੂਡ ਕਰਨ ਦੇ ਲਈ, ਕਿਉਂਕਿ ਇਸ ਵੇਲੇ ਜਿੰਨੀ ਵੀ ਤੁਸੀਂ ਹੈਲਪ ਕਰੋਗੇ ਜਿਹੜੇ ਬਿਜ਼ਨਸ ਸਰਵਾਈਵ ਕਰ ਪਾਣਗੇ ਅੱਗੇ ਚੱਲ ਕੇ, ਉਹ ਬਹੁਤ, ਅਦਰਵਾਈਜ਼ ਜਿਹੜੇ ਬਿਜ਼ਨਸ ਬੰਦ ਹੋ ਜਾਣਗੇ, ਬੰਦ ਹੋਏ ਬਿਜ਼ਨਸ ਨੂੰ ਦੁਬਾਰਾ ਖੋਲ੍ਹਣਾ ਫਿਰ ਬਹੁਤ ਚੈਲੇਂਜਿੰਗ ਹੋ ਜਾਂਦਾ। ਹਾਂਜੀ ਹਾਂਜੀ, ਨਹੀਂ ਸਮਝ ਰਹੇ ਹਾਂ, ਥੈਂਕ ਯੂ ਫੋਰ ਗੈਟਿੰਗ ਦ ਮੈਸੇਜ, ਅਸੀਂ ਟੇਕ ਬੈਕ ਜ਼ਰੂਰ ਕਰਾਂਗੇ, ਹੋਪਫੁਲੀ ਦਿਸ ਵਿਲ ਨਾਟ ਬੀ ਅ ਲੌਂਗ ਕਲੋਜ਼ਰ, ਅਸੀਂ ਛੇਤੀ ਛੇਤੀ ਖੋਲ੍ਹਾਂਗੇ, ਇਫ ਐਵਰੀਬਾਡੀ ਡਿਡ ਦੇਅਰ ਪਾਰਟ ਵੀ ਆਲ ਗੈਟ ਓਵਰ ਦਿਸ ਵੇਰੀਐਂਟ,
थैंक यू सो मच। मैं एक बार फिर दस दवा के तुसी कोविड 19/ontario.ca/covid-support करके जी वैबसाइट है उत्ते जाओगे, ontario.ca ते वैबसाइट है स्लैश कोविड स्पोर्ट जाओगे तो जो इन्होंने दस्या उस काफ़ी सानू जानकारी मिल जाएगी छोटे बिजनेसिस की सपोर्ट इस वेले मिल रही है। कल की प्रेस कॉन्फ्रेंस जो भी डिटेल होएगी जी इन्हें करांगे वो भी तुम जानकारी जरूर देंगे। नीना जी थोड़ा बहुत बहुत शुक्रिया। थैंक यू सो मच। तुसी जुड़े हुए हो रेडियो प्रोग्राम प्रवासी दे नाल।